Welcome back to my channel where I share ideas and knowledge about fashion grooming for men every week. Guys, first of all, thank you so much for your love and support. Now we are finally 3,18,000 subscribers on this platform. ਜਿਹੜੇ ਇਸ ਚੈਨਲ ਤੇ ਅੱਜ ਨਵੇਂ ਆਏ ਨੇ ਮੋਸਟ ਵੈਲਕਮ ਜੀ ਆਇਆਂ ਨੂੰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ by clicking the subscribe button down below and don't miss any update from this channel. ਇੱਕ ਬਹੁਤ ਸਰਪ੍ਰਾਈਜ਼ਿੰਗ ਚੀਜ਼ ਸਾਹਮਣੇ ਆਈ ਹੈ ਮੇਰੇ ਚੈਨਲ ਤੇ ਐਂਡ ਮੇਰੇ ਇੰਸਟਾਗ੍ਰਾਮ ਤੇ ਤੁਹਾਡੇ ਮੈਨੂੰ DMs ਆਏ ਨੇ on Instagram and YouTube comment section which कि पाजी how to impress girls, how to make anyone to like you. My parents are not supporting for my career. मैं किस तरीके दे नाल उन्हां नूं अपना better friend बना सकां and उन्हां नूं अपनी हर चीज़ बारे गल दस सकां शेयर कर सकां. बहुत वधिया क्वेश्चन है. उस तो बाद give a healthy relationship advice. Next question is पाजी how to overcome our past. ਇਹ ਸਾਰੀਆਂ ਚੀਜ਼ਾਂ ਨਾ ਇੱਕ ਚੀਜ਼ ਦੇ ਨਾਲ ਜੁੜੀਆਂ ਹੋਈਆਂ ਨੇ ਉਹ ਚੀਜ਼ ਕੀ ਆ ਤੁਹਾਡੀ ਪਰਸਨੈਲਿਟੀ ਕੀ ਆ ਤੁਹਾਡਾ ਔਰਾ ਕੀ ਆ ਉਹ ਚੀਜ਼ ਬਹੁਤ ਮੈਟਰ ਕਰਦੀ ਹੈ ਬਿਕਾਜ਼ ਹੁਣ ਕੋਵਿਡ-19 ਦੇ ਕਰਕੇ ਅਸੀਂ ਬਾਹਰ ਜੇ ਸ਼ਾਪਿੰਗ ਕਰਨ ਜਾਵਾਂਗੇ ਤਾਂ ਬਿਲਕੁਲ ਵੀ ਸੇਫ ਨਹੀਂ ਹੈਗਾ ਸਾਡੇ ਲਈ ਜ਼ਰੂਰੀ ਇਸ ਟਾਈਮ ਕੀ ਆ ਕਿ ਅਸੀਂ ਆਪਣੀ ਪਰਸਨੈਲਿਟੀ ਨੂੰ ਕਿਵੇਂ ਡਿਵੈਲਪ ਕਰੀਏ ਅਸੀਂ ਅੰਦਰੋਂ ਕਿਵੇਂ ਦੇ ਇਨਸਾਨ ਆ ਅਸੀਂ ਉਹਨੂੰ ਬੈਟਰ ਕਰੀਏ ਪੋਜ਼ਿਟਿਵ ਕਰੀਏ ਹੈਪੀ ਕਰੀਏ ਐਂਡ ਪੋਜ਼ਿਟਿਵ ਵਾਈਬਸ ਕਿਵੇਂ ਕ੍ਰੀਏਟ ਕਰੀਏ ਆਪਣੀ ਬਾਡੀ ਵਿੱਚ ਸੋ ਦੈਟ ਅਸੀਂ ਆਪਣੀ ਪਰਸਨਲ ਲਾਈਫ ਨੂੰ ਇੰਪਰੂਵ ਕਰ ਸਕੀਏ ਐਜ਼ ਕੰਪੇਅਰ ਟੂ ਪ੍ਰੋਫੈਸ਼ਨਲ ਲਾਈਫ ਸੋ ਅੱਜ ਤੋਂ ਬਾਅਦ ਮੈਂ ਕੁਝ ਵੀਡੀਓਜ਼ ਪੋਸਟ ਕਰਾਂਗਾ ਹਰ ਹਫਤੇ ਕੋਸ਼ਿਸ਼ ਕਰਾਂਗਾ ਮੈਂ 2 ਵੀਡੀਓਜ਼ ਮੈਕਸਿਮਮ 3 ਵੀਡੀਓਜ਼ ਲੈ ਕੇ ਆਵਾਂ ਇਸ ਚੈਨਲ ਉੱਤੇ ਸੋ ਆਈ ਡੋਂਟ ਵਾਂਟ ਤੁਸੀਂ ਕੋਈ ਵੀ ਇਸ ਚੈਨਲ ਦੀ ਅਪਡੇਟ ਨੂੰ ਮਿਸ ਕਰੋ ਸੋ ਜਿਹੜੇ ਇਹ ਕੁਐਸਚਨ ਸੀਗੇ ਜਿਹੜਾ ਮੋਸਟ ਕਾਮਨ ਕੁਐਸਚਨ ਸੀ ਉਹ ਸੀਗਾ ਭਾਜੀ ਹਾਊ ਟੂ ਇੰਪ੍ਰੈਸ ਗਰਲ ਇਹ ਟੌਪਿਕ ਥੋੜਾ ਸੈਂਸਿਟਿਵ ਆ ਬਟ ਅਸੀਂ ਗੱਲ ਕਰ ਰਹੇ ਹਾਂ ਪੋਜ਼ਿਟਿਵ ਤਰੀਕੇ ਦੇ ਨਾਲ ਇੱਕ ਜੈਨੂਇਨ ਜੀ ਬਿਲਕੁਲ ਗੱਲ ਹੈਗੀ ਆ ਕਿ ਅਸੀਂ ਜੇ ਕਿਸੇ ਚੀਜ਼ ਨੂੰ ਵੀ ਪਿਆਰ ਕਰਦੇ ਹਾਂ ਚਾਹੇ ਉਹ ਆਪਣੀ ਐਜੂਕੇਸ਼ਨ ਆ ਚਾਹੇ ਆਪਣੀ ਹੌਬੀਜ਼ ਨੇ ਪੇਰੈਂਟਸ ਨੇ ਲਵ ਲਾਈਫ ਆ ਗਰਲਫ੍ਰੈਂਡ ਲਾਈਫ ਆ ਸਪੋਰਟਸ ਐਕਟੀਵਿਟੀ ਆ ਜਾਂ ਕੋਈ ਵੀ ਚੀਜ਼ ਚਾਹੇ ਆਪਣੀ ਜਿਮ ਵੀ ਹੈਗੀ ਨਾ ਉਹਦੇ ਲਈ ਆਪਾਂ ਨੂੰ ਬਹੁਤ ਹਾਰਡ ਵਰਕ ਐਂਡ ਡੈਡੀਕੇਸ਼ਨ ਦੇ ਨਾਲ ਵਰਕ ਕਰਨਾ ਪੈਂਦਾ ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਲਾਈਫ ਵੀ ਬਹੁਤ ਘੱਟ ਆ ਜੇ ਅਸੀਂ ਕਿਸੇ ਨੂੰ ਦਿਲੋਂ ਪਿਆਰ ਕਰਨਾ ਹੋ ਇਸ ਚੀਜ਼ ਨੂੰ ਬੈਟਰ ਵੇ ਨਾਲ ਸਮਝਣ ਵਾਸਤੇ ਮੈਂ 3 ਐਗਜ਼ਾਮਪਲਸ ਲਏ ਨੇ ਪਰਸਨ A ਪਰਸਨ B ਐਂਡ ਪਰਸਨ C ਸੋ ਪਹਿਲੀ ਗੱਲ ਇਹ ਹੈ ਜਿਹੜਾ ਪਰਸਨ A ਆ ਬਹੁਤ ਪਪੂਲਰ ਆ ਲੋਕਾਂ 'ਚ ਉਹ ਬਹੁਤ ਮਸ਼ਹੂਰ ਆ ਹੀ ਇਜ਼ ਅ ਸਟਾਰ ਸੈਲੀਬ੍ਰਿਟੀ ਕੁਝ ਵੀ ਕਹਿ ਲਓ ਇੱਕ ਪਬਲਿਕ ਫਿਗਰ ਆ ਜਿੱਥੇ ਵੀ ਉਹ ਐਂਟਰੀ ਕਰਦਾ ਕੁੜੀਆਂ ਮੁੰਡੇ ਜਨਰੇਸ਼ਨ ਜਿਹੜੀ ਹੈਗੀ ਹੈ ਯੂਥ ਆਪਣਾ ਹੈਗਾ ਉਹ ਸਾਰਾ ਉਹਦੇ ਪਿੱਛੇ ਪਾਗਲ ਹੋ ਜਾਂਦਾ ਯਾਨੀ ਕਿ ਉਹਨੂੰ ਕੋਈ ਐਫਰਟਸ ਕਰਨ ਦੀ ਲੋੜ ਨਹੀਂ ਉਹਨੇ ਸਿਰਫ ਐਂਟਰੀ ਕਰਨੀ ਆ ਕਿਸੇ ਵੀ ਪਬਲਿਕ ਗੈਦਰਿੰਗ ਪਲੇਸ ਤੇ ਐਂਡ ਦੁਨੀਆ ਦੇ ਪਿੱਛੇ ਪਾਗਲ ਹੋ ਜਾਂਦੀ ਆ ਉਹਨੂੰ ਕੁਛ ਲੋੜ ਨਹੀਂ ਕਿਸੇ ਨਾਲ ਗੱਲਬਾਤ ਕਰਨ ਦੀ ਕਿਸੇ ਨੂੰ ਅਪਰੋਚ ਕਰਨ ਦੀ ਡਾਇਰੈਕਟਲੀ ਉਹਦੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਕਿਤੇ ਵੀ ਜਿੱਥੇ ਉਹ ਚੀਜ਼ ਯੂਜ਼ ਕਰਦਾ ਕੋਈ ਸੋਸ਼ਲ ਮੀਡੀਆ ਤੇ ਉਹਨੂੰ DMs ਆਉਣੇ ਸ਼ੁਰੂ ਹੋ ਜਾਣਗੇ ਐਫਰਟਲੈਸਲੀ ਬਿਕਾਜ਼ ਉਸ ਬੰਦੇ ਨੇ ਆਪਣੀ ਪਰਸਨਲ ਲਾਈਫ ਤੇ ਐਂਡ ਆਪਣੀ ਪ੍ਰੋਫੈਸ਼ਨਲ ਲਾਈਫ ਤੇ ਬਹੁਤ ਮਿਹਨਤ ਕੀਤੀ ਆ ਤਾਂ ਹੀ ਉਹ ਬਾਕੀ ਸਭ ਤੋਂ ਬਹੁਤ ਡਿਫਰੈਂਟ ਆ ਰਾਈਟ ਸੋ ਉਹਨੇ ਉੱਥੇ ਮਿਹਨਤ ਕਰ ਲਈ ਉਹਨੂੰ ਕਿਸੇ ਕੁੜੀ ਦੀ ਅਪਰੋਚ ਬਹੁਤ ਈਜ਼ੀਲੀ ਮਿਲ ਜਾਂਦੀ ਆ ਪਰਸਨ ਨੰਬਰ 2 ਉਹ ਹੈ ਜਿਹੜਾ ਬਹੁਤ ਗੁੱਡ ਲੁਕਿੰਗ ਹੈ ਸਮਾਰਟ ਆ ਦਿਖਣ 'ਚ ਬਹੁਤ ਵਧੀਆ ਡਰੈਸਿੰਗ ਸੈਂਸ ਬਹੁਤ ਵਧੀਆ ਫਿਟਨੈਸ ਬਹੁਤ ਵਧੀਆ ਬਟ ਉਹਨੂੰ ਇਹ ਸਮਝ ਨਹੀਂ ਆ ਰਹੀ ਮੈਂ ਕਿਸੇ ਕੁੜੀ ਨੂੰ ਇੰਪ੍ਰੈਸ ਕਿਵੇਂ ਕਰਾਂ ਉਹ ਕਿਸੇ ਕੁੜੀ ਨੂੰ ਜੈਨੂਇਨਲੀ ਲਾਈਕ ਕਰਦਾ ਬਟ ਉਹਨੂੰ ਪਤਾ ਨਹੀਂ ਲੱਗਦਾ ਵੀ ਇਹਨੂੰ ਕਿਵੇਂ ਇੰਪ੍ਰੈਸ ਕਰੇ ਪਰਸਨ 3 ਉਹ ਬੰਦਾ ਜਿਹੜਾ ਬਹੁਤ ਸ਼ਾਈ ਫੀਲ ਕਰਦਾ ਐਂਡ ਪਹਿਲੇ ਹੀ ਉਹਨੇ ਮਾਈਂਡਸੈਟ ਬਣਾ ਲਿਆ ਆਪਣਾ ਕਿ ਮੈਨੂੰ ਨਾ ਰਿਜੈਕਸ਼ਨ ਆਉਣੀ ਹੀ ਆਉਣੀ ਆ ਚਾਹੇ ਮੈਂ ਕਿਸ ਨੂੰ ਵੀ ਅਪਰੋਚ ਕਰ ਲਵਾਂ ਜਿਹਨੂੰ ਮਰਜ਼ੀ ਮੈਂ ਦੇਖ ਲਵਾਂ ਮੈਨੂੰ ਹਰ ਪਾਸਿਓਂ ਨਾ ਹੀ ਹੋਣੀ ਹੈ ਰਿਜੈਕਸ਼ਨ ਹੀ ਆਉਣੀ ਹੈ ਹੁਣ ਤੁਸੀਂ ਜੈਨੂਇਨਲੀ ਡਿਸਾਈਡ ਕਰਨਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੀ ਪਰਸਨੈਲਿਟੀ ਹੋ A ਪਬਲਿਕ ਫਿਗਰ ਨੰਬਰ 2 ਵੈਰੀ ਹੈਂਡਸਮ ਬਟ ਅ ਬਿਟ ਸ਼ਾਈ ਨੰਬਰ 3 ਵੈਰੀ ਨੈਗੇਟਿਵ ਵੈਰੀ ਸ਼ਾਈ ਡਿਸਾਈਡ ਕਰੋ and then ਅਸੀਂ move on ਕਰਦੇ ਹਾਂ ਆਪਣੇ next phase. Now I'm going to talk about 5 powerful tricks to impress a girl you want. ਜੀ ਹਾਂ ਤੁਹਾਨੂੰ ਜੇ ਕੋਈ ਕੁੜੀ ਪਸੰਦ ਹੈਗੀ ਤੁਸੀਂ ਉਹਨੂੰ ਇੰਪ੍ਰੈਸ ਕਿਵੇਂ ਕਰੋਗੇ ਇਹ 5 ਟ੍ਰਿਕਸ ਯੂਜ਼ ਕਰੋ ਟਰਸਟ ਮੀ these tricks work 110% ਤੁਸੀਂ ਜਿਹਨੂੰ ਜੈਨੂਇਨਲੀ ਮੇਰੀ ਗੱਲ ਨੂੰ ਸੁਣੋਗੇ ਧਿਆਨ ਦੇ ਨਾਲ ਇਹਨਾਂ ਨੂੰ ਟਰਾਈ ਕਰੋਗੇ ਆਪਟ ਕਰੋਗੇ ਤੁਹਾਨੂੰ ਰਿਜ਼ਲਟਸ ਡੈਫੀਨੇਟਲੀ ਮਿਲਣਗੇ ਇਸ ਵੀਡੀਓ ਨੂੰ ਬਣਾਉਣ ਦਾ ਮੋਟਿਵ ਧਿਆਨ ਨਾਲ ਸਮਝਿਓ ਇਹਨੂੰ ਹਾਈਲਾਈਟ ਕਰ ਲਓ ਚਾਹੇ ਅੰਡਰਲਾਈਨ ਕਰ ਲਓ ਜੇ ਅਸੀਂ ਕਿਸੇ ਇਨਸਾਨ ਨੂੰ ਜੈਨੂਇਨਲੀ ਲਵ ਕਰਦੇ ਹਾਂ ਪਸੰਦ ਕਰਦੇ ਹਾਂ ਲਾਈਕ ਕਰਦੇ ਹਾਂ ਐਡਮਾਇਰ ਕਰਦੇ ਹਾਂ ਅਸੀਂ ਉਸ ਇਨਸਾਨ ਨੂੰ ਕਿਵੇਂ ਐਕਸਪ੍ਰੈਸ ਕਰਨਾ ਆਪਣੀ ਫੀਲਿੰਗਸ ਦੇ ਬਾਰੇ ਇਹ ਨਹੀਂ ਕਿ ਅਸੀਂ ਹਰ ਕਿਸੇ ਕੁੜੀ ਨੂੰ ਦੇਖਿਆ ਸ਼ੀ ਇਜ਼ ਮਾਈ ਟਾਈਪ ਆਫ ਗਰਲ ਐਂਡ ਟਰਾਈ ਕਰ ਲਓ ਨਹੀਂ ਉਹ ਬਹੁਤ ਬੁਰੀ ਆਦਤ ਹੈ ਉਹਨਾਂ ਇਨਸਾਨ ਵਾਸਤੇ ਇਹ ਵੀਡੀਓ ਬਿਲਕੁਲ ਵੀ ਨਹੀਂ ਬਣੀ ਹੋਈ ਜਿਹਨੇ ਜੈਨੂਇਨਲੀ ਚੀਜ਼ ਨੂੰ ਸਮਝਣਾ ਨਾ ਸਿਰਫ ਉਹਦੇ ਵਾਸਤੇ ਹੀ ਇਹ ਵੀਡੀਓ ਮੈਂ ਅੱਜ ਦੀ ਤਿਆਰ ਕੀਤੀ ਹੈ ਦੇਖੋ ਕੋਈ ਇਨਸਾਨ ਆਪਾਂ ਨੂੰ ਪਸੰਦ ਆਵੇ You never know ਕਿਹੜੀ ਜਗ੍ਹਾ ਕਿਹੜਾ ਮੋੜ ਆ ਕਿਹੜਾ ਟਾਈਮ ਹੈ ਐਂਡ ਕਿਹੜੀ ਪਲੇਸ ਆ ਸੋ ਆਪਾਂ ਐਗਜ਼ਾਮਪਲ ਲੈਂਦੇ ਆ ਇੱਕ ਹਾਲ ਦਾ ਫॉर ਸਪੋਜ਼ ਤੁਸੀਂ ਇੱਕ ਹਾਲ 'ਚ ਜਾਂਦੇ ਹੋ ਐਂਡ ਉੱਥੇ ਪਬਲਿਕ ਗੈਦਰਿੰਗ ਹੋਈ ਪਈ ਆ ਬਹੁਤ ਸਾਰੇ ਮੁੰਡੇ ਬਹੁਤ ਸਾਰੇ ਕੁੜੀਆਂ
ਐਂਡ ਬਿਲਕੁਲ ਰਸ਼ ਆ ਉੱਥੇ, ਠੀਕ ਹੈ। ਰੂਲ ਨੰਬਰ 1, ਯੂ ਹੈਵ ਟੂ ਫਾਈਂਡ ਏ ਰਾਈਟ ਪਲੇਸ। ਕਹਿਣ ਦਾ ਮਤਲਬ ਇਹ ਆ, ਜੇ ਉਹ ਕੁੜੀ ਆਪਣੇ ਫਰੈਂਡਸ ਨਾਲ ਖੜੀ ਹੋਈ ਆ, ਉਹ ਮੈਕਸਿਮਮ ਟਾਈਮ ਕਿਸ ਫਰੈਂਡ ਨਾਲ ਆਪਣੀ ਗੱਲ ਕਰਦੀ ਪਈ ਆ। ਜੇ ਕੁੜੀ ਇਦਾਂ ਗੱਲ ਕਰ ਰਹੀ ਆ ਜਾਂ ਗੱਲ ਇਦਾਂ ਕਰ ਰਹੀ ਆ ਜਾਂ ਮੇਰੇ ਕੋਲ ਗੱਲ ਫਰੰਟ ਤੇ ਕਰ ਰਹੀ, ਤਾਂ ਅਸੀਂ ਬਿਲਕੁਲ ਉਹਦੇ ਸਾਹਮਣੇ ਆ ਕੇ ਖੜੇ ਹੋ ਜਾਾਂਗੇ, ਤਾਂ ਕਿ ਉਹ ਸਾਨੂੰ ਨੋਟ ਕਰ ਪਾਵੇ ਕਿ ਇੱਥੇ ਇੱਕ ਬੜਾ ਹੀ ਡੈਸ਼ਿੰਗ ਤੇ ਬੜਾ ਹੈਂਡਸਮ ਮੁੰਡਾ ਖੜਾ ਹੋਇਆ। ਰੂਲ ਨੰਬਰ 2, ਇਹਨੂੰ ਬਿਲਕੁਲ ਧਿਆਨ ਨਾਲ ਸੁਣਿਓ। ਅਸੀਂ ਸਾਰੇ ਮੁੰਡੇ ਨਾ ਗਲਤੀ ਇੱਥੇ ਹੀ ਕਰਦੇ ਆ ਤੇ ਅਸੀਂ ਇੱਥੇ ਹੀ ਫੇਲ ਹੁੰਨੇ ਆ। ਸਾਨੂੰ ਰਿਜੈਕਸ਼ਨ ਇੱਥੇ ਹੀ ਆਉਂਦੀ ਆ। ਨੈਵਰ ਲੁੱਕ ਐਟ ਹਰ ਡਾਇਰੈਕਟਲੀ ਐਂਡ ਕੰਟੀਨਿਊਸਲੀ। ਮੁੰਡੇ ਕੀ ਕਰਦੇ ਨੇ, ਕੋਈ ਕੁੜੀ ਪਸੰਦ ਉਹਨਾਂ ਨੂੰ ਆਉਂਦੀ ਹੈ ਤਾਂ ਉਹ ਕੁੜੀ ਨੂੰ ਦੇਖੀ ਜਾਣਗੇ, ਮਤਲਬ ਇਦਾਂ ਉਹਨੂੰ ਘੂਰੀ ਜਾਣਗੇ। ਕੁੜੀਆਂ ਦੇ ਮਾਈਂਡ ਵਿੱਚ ਨਾ ਬਹੁਤ ਚੀਜ਼ਾਂ ਚੱਲਦੀਆਂ ਹੁੰਦੀਆਂ ਨੇ ਇੱਕ ਟਾਈਮ ਦੇ ਉੱਤੇ ਹੀ। ਸਾਨੂੰ ਪਹਿਲਾਂ ਉਹ ਦੇਖੂਗੀ, ਉਹਨੇ ਦੇਖਿਆ ਕਿ ਮੁੰਡਾ ਬਹੁਤ ਗੁੱਡ ਲੁਕਿੰਗ ਆ, ਜੇ ਉਸ ਨੂੰ ਵਾਰ-ਵਾਰ ਦੇਖੀ ਜਾ ਰਿਹਾ ਨਾ ਤਾਂ ਉਹਨੂੰ ਲੱਗੂਗਾ ਕਿ ਮੁੰਡਾ ਬਹੁਤ ਚੀਪ ਆ, ਹਰ ਕਿਸ ਨੂੰ ਐਵੇਂ ਦੇਖਦਾ, ਇਹਦੀ ਕੋਈ ਆਪਣੀ ਦੁਨੀਆ ਹੈ ਹੀ ਨਹੀਂ, ਸਿਰਫ ਮੇਰੇ ਵਿੱਚ ਹੀ ਖੁੱਬਿਆ ਹੋਇਆ। ਸੋ ਆਪਣੀ ਵੈਲਿਊ ਕਦੇ ਵੀ ਘਟਾਓ ਨਾ। ਕੁੜੀ ਜੈਨੂਅਨਲੀ ਉਹਨੂੰ ਲਾਈਕ ਕਰਦੀ ਆ ਜਾਂ ਉਹਨੂੰ ਅਟੈਂਸ਼ਨ ਦਿੰਦੀ ਹੈ ਜਿਹੜਾ ਬੰਦਾ ਆਪਣੀ ਦੁਨੀਆ ਵਿੱਚ ਮਸਤ ਹੁੰਦਾ। ਉਹ ਸਿਰਫ ਇੱਕ ਮੂਮੈਂਟ ਨੂੰ ਇੰਜੋਏ ਕਰਦਾ। ਚਾਹੇ ਅਸੀਂ ਕਿਸੇ ਸ਼ਾਪਿੰਗ ਮਾਲ ਵਿੱਚ ਗਏ ਹਾਂ, ਅਸੀਂ ਸਿਰਫ ਆਪਣੀ ਸ਼ਾਪਿੰਗ ਕਰ ਰਹੇ ਹਾਂ। ਕਿਸੇ ਪਾਰਟੀ 'ਚ ਗਏ ਹਾਂ, ਜਿਹੜੇ ਬੰਦੇ ਆਪਣੇ ਨਾਲ ਖੜੇ ਹੋਏ ਨੇ, ਅਸੀਂ ਉਹਨੂੰ ਅਟੈਂਸ਼ਨ ਦੇ ਰਹੇ ਹਾਂ। ਇਹਨਾਂ ਸ਼ੋਅ ਇਹ ਹੁੰਦਾ ਹੈ, ਕੁੜੀ ਸਮਝਦੀ ਹੈ ਕਿ ਮੁੰਡਾ ਆਪਣੀ ਲਾਈਫ ਵਿੱਚ ਜਿਹੜੇ ਵੀ ਇਨਸਾਨ ਹੈਗੇ ਨੇ ਲਾਈਫ ਵਿੱਚ, ਉਹਨੂੰ ਅਟੈਂਸ਼ਨ ਦਿੰਦਾ, ਉਹਦਾ ਧਿਆਨ ਰੱਖਦਾ ਐਂਡ ਬੜੇ ਸਹੀ ਤਰੀਕੇ ਦੇ ਨਾਲ ਆਪਣੀ ਗੱਲਾਂ ਵਿੱਚ ਸਭ ਨੂੰ ਇਨਵੋਲਵ ਰੱਖਦਾ। ਹਾਂ, ਤੁਸੀਂ ਇੱਕ ਵਾਰੀ ਉਹਨੂੰ ਦੇਖ ਲਿਆ, ਇੱਕ ਵਾਰੀ ਤੁਹਾਡਾ ਆਈ ਕੰਟੈਕਟ ਆਪਸ 'ਚ ਹੋ ਗਿਆ, ਦੈਟਸ ਇਨਫ। ਸੋ ਇਸ ਗੱਲ ਨੂੰ ਧਿਆਨ ਨਾਲ ਸਮਝ ਲਿਓ ਐਂਡ ਰੱਟ ਲਿਓ ਕਿ ਅਸੀਂ ਜਿਹੜੀ ਕੁੜੀ ਨੂੰ ਜੈਨੂਇਨਲੀ ਲਾਈਕ ਕਰਦੇ ਹਾਂ, ਅਸੀਂ ਕਦੇ ਵੀ ਉਹਨੂੰ ਕੰਟੀਨਿਊਸਲੀ ਜਾਂ ਵਾਰ-ਵਾਰ ਨਹੀਂ ਦਿਖਾਂਗੇ। ਰੂਲ ਨੰਬਰ 3, ਤੁਹਾਡੀ ਕਿਸਮਤ ਚੰਗੀ ਹੋਊਗੀ ਤੁਹਾਨੂੰ ਜੇ ਉਹ ਕੁੜੀ ਅਟੈਂਸ਼ਨ ਦੇਣ ਲੱਗ ਜਾਊਗੀ। ਬਟ ਤੁਸੀਂ ਹੁਣ ਕਰਨਾ ਕੀ ਹੈ, ਤੁਸੀਂ ਉਹਦੇ ਵੱਲ ਦੇਖੋਗੇ ਫਿਰ ਵੀ ਨਹੀਂ। ਤੁਸੀਂ ਕਰਨਾ ਕੀ ਹੈ, ਰੂਲ ਨੰਬਰ 3 ਮੋਸਟ ਇੰਪੋਰਟੈਂਟ ਰੂਲ ਇਜ਼ ਸਮਾਈਲ। ਜਿੰਨੀ ਸਮਾਈਲ ਕਰੋਗੇ ਨਾ, ਤੁਹਾਡੀ ਵਾਈਬਸ ਉਹ ਕੁੜੀ ਤੱਕ ਪਹੁੰਚਣਗੀਆਂ ਤੇ ਉਹ ਕੁੜੀ ਕੈਚ ਕੀ ਕਰੂਗੀ ਕਿ ਇਹ ਬੰਦਾ ਬਹੁਤ ਹੀ ਨਾਈਸ ਆ, ਬਹੁਤ ਜੈਨੂਅਨ ਆ, ਬਹੁਤ ਜ਼ਿਆਦਾ ਹੈਪੀ ਆ, ਬਹੁਤ ਪੋਜ਼ਿਟਿਵ ਆ ਐਂਡ ਬੜਾ ਚਾਰਮਿੰਗ ਜਿਹਾ ਬੰਦਾ, ਯਾਨੀ ਕਿ ਗਰੁੱਪ ਦੇ ਸਾਰੇ ਬੰਦੇ ਨਾਲ ਕਿੰਨੀ ਹੱਸ ਕੇ ਗੱਲ ਕਰਦਾ ਪਿਆ। ਸਮਾਈਲ ਇੱਕ ਐਸੀ ਚੀਜ਼ ਆ ਜਿਹੜੀ ਹਰ ਕਿਸੇ ਦੇ ਦਿਲ ਦੇ ਤਾਲੇ ਨੂੰ ਖੋਲਦੀ ਹੁੰਦੀ ਆ। ਸੋ ਕੋਸ਼ਿਸ਼ ਕਰਨੀ, ਜਦੋਂ ਅਸੀਂ ਸਮਾਈਲ ਕਰਦੇ ਆ ਨਾ, ਆਪਣੀ ਸਮਾਈਲ ਦੇ ਨਾਲ ਕੀ ਨੈਗੇਟਿਵਿਟੀ ਸਾਰੀ ਆਪਣੇ ਤੋਂ ਬਹੁਤ ਦੂਰ ਹੋ ਜਾਂਦੀ ਆ ਐਂਡ ਇੱਕ ਪੋਜ਼ਿਟਿਵਿਟੀ ਔਰਾ ਆਪਾਂ ਕ੍ਰੀਏਟ ਕਰ ਲੈਂਦੇ ਆ ਆਪਣੇ ਸਰਾਊਂਡਿੰਗ ਵਿੱਚ। ਉਹ ਸਮਝੂਗੀ ਕਿ ਇਹ ਬੰਦਾ ਬਹੁਤ ਹੀ ਪੋਜ਼ਿਟਿਵ ਆ ਐਂਡ ਈਜ਼ੀ ਟੂ ਅਪਰੋਚ ਆ। ਸੋ ਕੋਸ਼ਿਸ਼ ਕਰਨੀ ਆ ਅਸੀਂ ਹਮੇਸ਼ਾ ਉਦਾਂ ਵੀ ਲਾਈਫ ਦੇ ਵਿੱਚ ਤੇ ਹਰ ਵੇਲੇ ਅਸੀਂ ਖੁਸ਼ ਰਹੀਏ ਐਂਡ ਸਮਾਈਲ ਜ਼ਰੂਰ ਅਸੀਂ ਨਾਲ ਵੇਅਰ ਕਰੀਏ, ਹਮੇਸ਼ਾ ਹਰ ਟਾਈਮ। ਰੂਲ ਨੰਬਰ 4 ਬਹੁਤ ਇੰਪੋਰਟੈਂਟ ਰੂਲ ਆ, ਜਿਹੜਾ ਆਪਣਾ ਫਰੈਂਡ ਸਰਕਲ ਆ, 4-5 ਮੁੰਡੇ ਖੜੇ ਨੇ ਆਪਣੇ ਨਾਲ, ਯਾਰ ਬੇਲੀ ਆਪਣੇ, ਤੁਸੀਂ ਕੋਸ਼ਿਸ਼ ਕਰਨੀ ਆ ਜੇ ਤੁਹਾਨੂੰ ਉਹ ਕੁੜੀ ਨੋਟ ਕਰ ਰਹੀ ਆ ਨਾ ਕਿ ਅਸੀਂ ਕਿਵੇਂ ਗੱਲ ਕਰ ਰਹੇ ਹਾਂ, ਯੂ ਹੈਵ ਟੂ ਸ਼ੋ ਏ ਲੀਡਰਸ਼ਿਪ ਕੁਆਲਿਟੀ ਕਿ ਮੈਂ ਆਪਣੇ ਸਾਰੇ ਫਰੈਂਡ ਨਾਲ ਗੱਲ ਕਰਦਾ ਇਕੁਅਲੀ, ਹੱਸਦਾ ਵੀ ਆ, ਮਜ਼ਾਕ ਵੀ ਕਰਦਾ, ਸਮਾਈਲ ਵੀ ਕਰਦਾ ਤੇ ਮੈਂ ਗੱਲ ਸੁਣਦਾ ਵੀ ਆ। ਇਹ ਸ਼ੋਅ ਨਹੀਂ ਕਰਨਾ ਕਿ ਅਸੀਂ ਬਹੁਤ ਡੋਮੀਨੇਟਿੰਗ ਆ, ਯਾਨੀ ਕਿ ਮੈਂ ਹੀ ਸਭ ਕੁਝ ਹੈਗਾ ਤੇ ਮੁੰਡੇ ਮੇਰੀ ਹੀ ਗੱਲ ਸੁਣਨਗੇ। ਨਹੀਂ, ਗੱਲ ਸੁਣੋ ਆਪਣੇ ਫਰੈਂਡਸ ਦੀ, ਸਮਝੋ, ਸਮਾਈਲ ਕਰੋ, ਲਾਫ ਕਰੋ, ਸੈਲਫੀਜ਼ ਲਓ, ਯਾਨੀ ਕਿ ਅਸੀਂ ਸ਼ੋਅ ਕਰਨਾ ਹੈ ਕਿ ਸਾਡੇ 'ਚ ਇੱਕ ਲੀਡਰਸ਼ਿਪ ਕੁਆਲਿਟੀ ਹੈ। ਹਰ ਇੱਕ ਇਨਸਾਨ ਜਿਹੜਾ ਮੇਰੇ ਗਰੁੱਪ 'ਚ ਹੈਗਾ ਉਹ ਮੈਨੂੰ ਵੈਲਿਊ ਕਰਦਾ ਤੇ ਮੈਂ ਵੀ ਉਹਨਾਂ ਨੂੰ ਵੈਲਿਊ ਕਰਦਾ। ਜਦੋਂ ਆਪਣਾ ਇੱਕ ਔਰਾ ਬਣ ਜਾਊਗਾ ਨਾ ਉਹ ਵਾਲਾ, ਤੁਸੀਂ ਉਸ ਮੂਮੈਂਟ ਨੂੰ ਵੀ ਇੰਜੋਏ ਕਰੋਗੇ ਐਂਡ ਆਪਾਂ ਨੂੰ ਦੇਖਣ ਵਾਲਾ ਕੋਈ ਵੀ ਪਰਸਨ ਉਹ ਸਮਝੂਗਾ ਕਿ ਇਹ ਬੰਦਾ ਬਹੁਤ ਵਧੀਆ ਇੱਕ ਔਰੇ ਨੂੰ ਨਾਲ ਕੈਰੀ ਕਰਦਾ ਤੇ ਹਰ ਇੱਕ ਬੰਦਾ ਲਾਈਕ ਕਰਦਾ ਇਹਨਾਂ ਨਾਲ ਗੱਲ ਕਰਨਾ। ਰੂਲ ਨੰਬਰ 5 ਐਂਡ ਦ ਲਾਸਟ ਰੂਲ ਇਜ਼ ਵੈਰੀ ਇੰਪੋਰਟੈਂਟ। ਉਸ ਤੋਂ ਪਹਿਲਾਂ ਆਈ ਰਿਕੁਐਸਟ ਐਵਰੀਵਨ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਮੇਰੇ 5 ਗਿਣਨ ਤੇ, 1 2 3 4 ਐਂਡ ਕਲਿੱਕ ਹੇਅਰ ਐਂਡ 5। ਥੈਂਕ ਯੂ ਸੋ ਮਚ ਗਾਈਜ਼। ਕੋਈ ਵੀ ਅਪਡੇਟ ਇਸ ਚੈਨਲ ਦੀ ਮਿਸ ਨਾ ਕਰੋ ਬਿਕਾਜ਼ ਮੈਂ ਬੈਕ ਟੂ ਬੈਕ ਹੁਣ ਵੀਡੀਓਜ਼ ਲੈ ਕੇ ਆ ਰਿਹਾ ਫੈਸ਼ਨ ਉੱਤੇ, ਗਰੂਮਿੰਗ ਉੱਤੇ ਐਂਡ ਤੁਹਾਡੀ ਪਰਸਨੈਲਿਟੀ ਨੂੰ ਕਿਵੇਂ ਡਿਵੈਲਪ ਕਰਨਾ ਸੀ ਹਰ ਇੱਕ ਸਿਚੁਏਸ਼ਨ ਦੇ ਵਿੱਚ। ਸੋ ਅਪਡੇਟ ਨਾਲ ਬਣੇ ਰਹੋ, ਕੋਈ ਵੀ ਅਪਡੇਟ ਮਿਸ ਨਾ ਕਰਿਓ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਨੋਟੀਫਿਕੇਸ਼ਨ ਬੈਲ ਤੇ ਕਲਿੱਕ ਜ਼ਰੂਰ ਕਰ ਦਿਓ। ਅਸੀਂ ਇੱਕ ਬਹੁਤ ਹੀ ਵਧੀਆ ਪਰਫਿਊਮ ਨਾਲ ਕੈਰੀ ਕਰਾਂਗੇ, ਰਾਈਟ? ਕੋਈ ਵੀ ਪਰਫਿਊਮ ਤੁਸੀਂ ਕੈਰੀ ਕਰੋ, ਮੈਂ ਡੈਫੀਨਿਟਲੀ ਵੀਡੀਓ ਲੈ ਕੇ ਆਉਂਗਾ ਹਾਊ ਟੂ ਅਪਲਾਈ ਅ ਪਰਫਿਊਮ ਐਂਡ ਵਿਚ ਪਰਫਿਊਮ ਇਜ਼ ਬੈਸਟ ਫॉर ਮੈਨ। ਜੇ ਮੇਰੀ ਇਸ ਵੀਡੀਓ ਉੱਤੇ 1000 ਕਮੈਂਟਸ ਆਉਣਗੇ, 1000 ਕਮੈਂਟ ਆਊਗਾ ਤਾਂ ਮੈਂ ਵੀਡੀਓ ਲੈ ਕੇ ਆਉਂਗਾ ਔਨ ਮੈਨ ਪਰਫਿਊਮ ਗਾਈਡ। ਐਂਡ ਜੇ ਮੇਰੇ ਇਸ ਵੀਡੀਓ ਉੱਤੇ 10,000 ਲਾਈਕਸ ਆਣਗੇ ਤਾਂ ਮੈਂ ਬਹੁਤ ਟੌਪਿਕਸ ਹੋਰ ਵੀ ਲੈ ਕੇ ਆਉਂਗਾ। ਸੋ ਕੋਸ਼ਿਸ਼ ਕਰਨੀ ਆ ਤੁਸੀਂ ਮੇਰੇ ਇਹ 2 ਟਾਰਗੇਟਸ ਨੂੰ ਪੂਰਾ ਕਰਨਾ ਹੈ, 1000 ਕਮੈਂਟਸ ਨੂੰ ਐਂਡ 10,000 ਲਾਈਕਸ ਔਨ ਦਿਸ ਵੀਡੀਓ। ਤਾਂ ਮੈਂ ਡੈਫੀਨਿਟਲੀ ਕੰਟੈਂਟ ਹੋਰ ਵਧੀਆ ਲੈ ਕੇ ਆਉਂਗਾ ਤੁਹਾਡੀ ਡਿਮਾਂਡ ਦੇ ਅਕੋਰਡਿੰਗਲੀ। ਇਸ ਤੋਂ ਪਹਿਲਾਂ ਕਿ ਉਹ ਕੁੜੀ ਉੱਥੋਂ ਲੀਵ ਕਰੇ ਜਾਂ ਅਸੀਂ ਉੱਥੋਂ ਲੀਵ ਕਰੀਏ, ਤੁਸੀਂ ਇੱਕ ਬਹੁਤ ਹੀ ਵਧੀਆ ਪਰਫਿਊਮ ਅਪਲਾਈ ਕਰੋਗੇ ਐਂਡ ਉਹਦੀ ਫ੍ਰੈਗਨੈਂਸ ਕੋਸ਼ਿਸ਼ ਕਰਨੀ ਹੈ ਕਿ ਉਹ ਉਹਨੂੰ ਸਮੈਲ ਕਰ ਸਕੇ। ਅਸੀਂ ਉਹਨੂੰ ਕ੍ਰੋਸ ਕਰਨਾ, ਕ੍ਰੋਸ ਕਰਨ ਦੇ ਨਾਲ ਕੀ ਹੈ ਸਾਡੀ ਫ੍ਰੈਗਨੈਂਸ ਨੂੰ ਹਮੇਸ਼ਾ ਯਾਦ ਰੱਖੂਗੀ, ਸਾਨੂੰ ਉਹ ਰੈਕਗਨਾਈਜ਼ ਕਰੂਗੀ ਤੇ ਇਹਨੂੰ ਵਾਰ-ਵਾਰ ਨਾ ਉਹ ਚੀਜ਼ ਰਿਮਾਈਂਡ ਕਰਵਾਉਗੀ ਕਿ ਯਾਰ ਕਿੰਨੀ ਸੋਹਣੀ ਫ੍ਰੈਗਨੈਂਸ ਉਸ ਮੁੰਡੇ ਤੋਂ ਆ ਰਹੀ ਸੀ। ਹੀ ਵਾਸ ਸੋ ਫਰੈਸ਼, ਸੋ ਪੋਜ਼ਿਟਿਵ,
ਸੋ ਐਨਰਜੈਟਿਕ ਐਂਡ ਸੋ ਕੰਫਰਟੇਬਲ। ਇਹ ਪੁਆਇੰਟਸ ਉਹਦੇ ਤੱਕ ਕਨਵੇ ਕਰਨੇ ਬਹੁਤ ਜ਼ਰੂਰੀ ਨੇ। ਹਰ ਇੱਕ ਚੀਜ਼ ਬਹੁਤ ਮੈਟਰ ਕਰਦੀ ਹੈ, ਤੁਹਾਡੀ ਪਰਸਨੈਲਿਟੀ, ਤੁਹਾਡੀ ਸਮਾਈਲ, ਤੁਹਾਡੀ ਡਰੈਸਿੰਗ ਸੈਂਸ, ਤੁਹਾਡਾ ਬੋਡੀ ਪਰਫਿਊਮ, ਤੁਹਾਡੀ ਵਾਚ, ਤੁਹਾਡੇ ਸ਼ੂਜ਼, ਬਹੁਤ ਕੁਝ ਮੈਟਰ ਕਰਦਾ ਹੈ। ਮੈਂ ਆਲਰੇਡੀ ਇੱਕ ਵੀਡੀਓ ਪੋਸਟ ਕੀਤੀ ਹੋਈ ਆ, ਹਾਊ ਟੂ ਇੰਪ੍ਰੈਸ ਗਰਲ ਐਂਡ 12 ਥਿੰਗਸ ਵਿਚ ਗਰਲ ਲਾਈਕ ਔਨ ਮੈਨ। ਕੁੜੀਆਂ ਮੁੰਡਿਆਂ ਉੱਤੇ ਪਾਇਆ ਹੋਇਆ ਕੀ ਪਸੰਦ ਕਰਦੀਆਂ ਨੇ, ਕਿਹੜੀ ਜੈਕਟ, ਕਿਹੜੀ ਟੀ-ਸ਼ਰਟ, ਕਿਹੜੀ ਸ਼ਰਟ, ਕਿਹੜੀ ਬੈਲਟ, ਕਿਹੜੇ ਸ਼ੂਜ਼। ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ, ਮੈਂ ਵੀਡੀਓ ਦਾ ਲਿੰਕ ਐਡ ਕਰ ਦੇਣਾ ਡਿਸਕ੍ਰਿਪਸ਼ਨ ਵਿੱਚ, ਜਾ ਕੇ ਵੀਡੀਓ ਜ਼ਰੂਰ ਚੈੱਕ ਕਰ ਲਿਓ। ਯੂ ਵਿਲ ਡੈਫੀਨੇਟਲੀ ਲਾਈਕ ਦ ਵੀਡੀਓ। 5 ਪੁਆਇੰਟਸ ਨੂੰ ਯਾਦ ਰੱਖਿਓ। ਐਂਡ ਤੁਹਾਨੂੰ ਜੇ ਕੋਈ ਜੈਨੂਅਨਲੀ ਕੁੜੀ ਪਸੰਦ ਹੈਗੀ ਆ, ਜੈਨੂਅਨਲੀ ਕਹਿਣ ਦਾ ਮਤਲਬ ਇਹ ਆ ਕਿ ਉਹ ਕੁੜੀ ਜਿਹਨੂੰ ਅਸੀਂ ਜੈਨੂਅਨਲੀ ਲਾਈਕ ਕਰਦੇ ਹਾਂ ਤੇ ਅਸੀਂ ਹਰ ਕਿਸੇ ਕੁੜੀ ਨੂੰ ਉਸ ਨਿਗਾਹ ਨਾਲ ਨਹੀਂ ਵੇਖਦੇ ਹੈਗੇ। ਪੂਰੀ ਡੈਡੀਕੇਸ਼ਨ ਦਿਓ, ਟਾਈਮ ਦਿਓ, ਹੈਵ ਸਮ ਪੇਸ਼ੈਂਸ। ਜ਼ਬਰਦਸਤੀ ਜਲਦਬਾਜ਼ੀ ਅਸੀਂ ਨਹੀਂ ਕਰਨੀ ਹੈਗੀ ਬਿਲਕੁਲ ਵੀ। ਜੇ ਵਾਹਿਗੁਰੂ ਨੇ ਆਪਣੀ ਡੈਸਟਨੀ ਉਸ ਇਨਸਾਨ ਨਾਲ ਲਿਖੀ ਹੋਗੀ ਤੇ ਉਹਦੇ ਰਾਹ ਤੇ ਆਪਣੇ ਨਾਲ ਡੈਫੀਨੇਟਲੀ ਮਿਲ ਜਾਣਗੇ। ਜੇ ਅਸੀਂ ਹਰ ਕਿਸੇ ਕੁੜੀ ਤੇ ਟਰਾਈ ਕਰ ਰਹੇ ਹਾਂ, ਡੈਫੀਨੇਟਲੀ ਅਸੀਂ ਕਿਸੇ ਪਾਸੇ ਜੋਗਾ ਵੀ ਨਹੀਂ ਰਵਾਂਗੇ। ਅਸੀਂ ਆਪਣੀ ਨਿਗਾਹ ਵਿੱਚ ਵੀ ਖੁਦ ਗਿਰ ਜਾਵਾਂਗੇ ਤੇ ਡੈਫੀਨੇਟਲੀ ਉਸ ਕੁੜੀ ਜਾਂ ਕੋਈ ਹੋਰ ਕੁੜੀ ਦੀ ਨਿਗਾਹ ਵਿੱਚ ਤਾਂ ਅਸੀਂ ਆਲਰੇਡੀ ਗਿਰੇ ਹੋਏ ਹਾਂ। ਸੋ ਕਦੇ ਵੀ ਕੋਈ ਵੀ ਇਹੋ ਜਿਹੀ ਆਦਤ ਨਾ ਪਾਓ ਆਪਣੇ ਅੰਦਰ ਜਿਹਦੇ ਸਾਈਡ ਇਫੈਕਟਸ ਹੋਣ। ਉਹ ਆਦਤ ਪਾਓ ਜਿਹੜੀ ਆਪਣੇ ਨੂੰ ਇੰਪਰੂਵ ਕਰੇ। ਐਂਡ ਸਭ ਤੋਂ ਵੱਡੀ ਗੱਲ ਹੈ, ਰਿਜੈਕਸ਼ਨਸ ਨੂੰ ਐਕਸੈਪਟ ਕਰਨਾ ਸ਼ੁਰੂ ਕਰ ਦਿਓ। ਜੀ ਹਾਂ ਗਾਇਜ਼, ਸਾਨੂੰ ਜੇ ਕਿਸੇ ਚੀਜ਼ ਵੱਲੋਂ ਨਾ ਹੁੰਦੀ ਹੈ ਨਾ ਤਾਂ ਉਹਨੂੰ ਐਕਸੈਪਟ ਕਰਨਾ ਸ਼ੁਰੂ ਕਰੋ। ਐਂਡ ਇਹ ਕਹੋ ਕਿ ਮੇਰੇ ਵਿੱਚ ਕੋਈ ਕਮੀ ਹੈਗੀ ਆ ਐਂਡ ਮੈਂ ਇਹਨੂੰ ਇੰਪਰੂਵ ਕਰਨਾ। ਉਸ ਚੀਜ਼ ਨੂੰ ਅਸੀਂ ਇੰਪਰੂਵ ਕਿਵੇਂ ਕਰਾਂਗੇ? ਮੈਂ ਬੈਠਾ ਇੱਥੇ ਤੁਹਾਡੇ ਵਾਸਤੇ, ਮੈਂ ਲੈ ਕੇ ਆਊਂਗਾ ਹਰ ਹਫਤੇ ਟੌਪਿਕ ਕੋਈ ਨਵਾਂ ਤੁਹਾਡੀ ਪਰਸਨੈਲਿਟੀ ਨੂੰ ਡਿਵੈਲਪ ਕਰਨ ਵਾਸਤੇ। ਅਸੀਂ ਆਪਣੀ ਪੇਰੈਂਟਸ ਨਾਲ ਇੱਕ ਫਰੈਂਡਲੀ ਬੌਂਡ ਕਿਵੇਂ ਬਣਾਵਾਂਗੇ, ਕਿਵੇਂ ਅਸੀਂ ਆਪਣੀ ਪ੍ਰੋਫੈਸ਼ਨਲ ਲਾਈਫ ਐਂਡ ਪਰਸਨਲ ਲਾਈਫ ਨੂੰ ਬੈਲੈਂਸ ਕਰੀਏ। ਬਹੁਤ ਸਾਰੀ ਗੱਲਾਂ ਨੇ, ਟੌਪਿਕਸ ਨੇ, ਅਸੀਂ ਗੱਲਾਂ ਕਰਦੇ ਰਵਾਂਗੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਬਹੁਤ ਜਲਦੀ this Thursday. Till then, stay sharp, stay fit and stay tuned for more। and ਮੇਰੀ ਵੀਡੀਓ ਜਾ ਕੇ ਜ਼ਰੂਰ ਦੇਖਿਓ, ਦਿਖਣਾ ਨਾ ਭੁੱਲਿਓ।